जसटीवी देख रहे हो तुम मैं के पी सिंह टू द पॉइंट टू तुहाडा स्वागत करता है। पंजाब दे विच 2017 दे विच चोणां होईआं, पंथक एजेंडे ने सत्ता बदल के रख दित्ती। इस सत्ता तो बाद हुण एक बार फिर पंथक एजेंडे की गूंज है पंजाब विच दिख रही है। तो पटियाला दे विच पावन सरूप चोरी होया, 100 साल पुराना सरूप है, उस ते धरने दिते जा रहे अकाली दल वल्लों। उत्थे सियासत इहोजी पहुंची है, फैडरेशनां दे आगू तक पहुँच गई है, सिख जथेबंदियां दे आगू पहुंचे है, जिहड़ा नवां ग्रुप बनिया ढींडसा ग्रुप वह पहुंचे है, इस तों इलावा आम आदमी पार्टी दे 4 विधायक उत्थे पहुंच जांदे है। सारे सियासत इस तरीके नाल करदे पए। उत्थे जाके बयानबाजी जिहड़ी हो रही वह ये हो रही कि बरगाड़ी बेअदबी मामले च इंसाफ नहीं मिलिया, इस मामले नूं भी लटकाया जाएगा। कुल मिला के सवाल एक ही बनता है कि पॉलिटिक्स है जी 2022 का प्लान तैयार करती पी है, असी इसे पॉलिटिक्स में सवाल करना है, पॉलिटिक्स का पंथक एजेंडा की है। सवाल एक पूछा जाएगा इस पॉलिटिक्स में, सवाल यह पूछांगे कि धर्म धरने तो 2022 की तैयारी के विचाले की पंजाब की आवाम सामने 2022 भी धर्म का मुद्दा ही लैके जाएगी सियासत, इस सवाल से चर्चा करांगे। पैनल साडा मौजूद है, तारुफ करा रहा गुरचरण सिंह गरेवाल, श्रोमणी गुरद्वारा प्रबंधक कमेटी के मैंबर ने, श्रोमणी अकाली दल के बुलारे है। गरेवाल साहब बहुत स्वागत है सर तुहाडा। जय सिंह रोड़ी MLA ने आम आदमी पार्टी के, रोड़ी साहब सर तुहाडा भी बहुत स्वागत है, भी उत्थे जाके आए हैं पटियाले जिहड़ा पिंड कल्याण है। गुरमीत मांगड कांग्रेस बुला रहे हैं, मांगड़ साहब थोड़ा भी बहुत स्वागत है, इन्होंने मेहमानों का बहुत स्वागत करते हैं। सब तो पहला सवाल गरेवाल साहब तुम्हें करना चाहूँगा। गरेवाल साहब सर 2017 में जो कुछ कांग्रेस ने किया जोड़िया विरोधी पार्टी ने किया, आम आदमी पार्टी ने किया, उसको काउंटर करने की सारी तैयारी कर रहे हो हूँ गरेवाल साहब? वैसे तुम कहो नहीं जी, देखो गल मेरे पैनल बैठे आ बड़े सत्कारयोग राज सिद्धांत का खिलवाड़ किया जाता है, राजनीति की जाती है, माड़ी गल जी। एक सिख होने के नाते भावे रोड़ी साहब बैठे आ भावे मांगण साहब ने, हर सिख जो भी गुरु साहब से कोई बेअदबी का कारण बनया जां कोई सिखी दे सिद्धांतां ते चैलेंज होया तां हर सिख दा फर्ज है कि उस दे खिलाफ अपनी विचार दर्ज करवाउणी। हुण जिहड़ी आ हुण दी गल कर रहे आपां, तुसीं जिवें जिक्र कर रहे सी कि 20 जिहड़ी आ कि नाम जुलाई नूं जो कुछ वापरिया उत्थे पता लगा कि साहिब श्री गुरु ग्रंथ साहिब दे सरूप जिहड़े आ उह कि नाम गुआच गए ने जां कोई शरारत नाल इत्थों लै गया, इस गल दा हाले कुछ पता लगा। चलो उदू मौके से प्रधान साहब जो श्रोमणी कमेटी के प्रधान 7-8 दिन बाद जाते हैं, शायद उतों के प्रबंधकों ने कहा कि शायद कोई लै गए हो गए, दर्शन करने लै गए हो गए, पाठ करने लै गए हो गए, पर जो ये गल कोई सिरे नहीं चढ़ी तो फिर श्रोमणी कमेटी ने अपना बनता फर्ज अदा किया। गोबिंद सिंह जी लौंगोवाल आप उत्थे पहुंचे, श्रोमणी कमेटी साढ़े मैंबर उत्थे पहुंचे, तो जो फिर भी कोई गल जी किसी तन पत्तन नहीं लगी, पुलिस कहती भी हाले जी गलबात चल रही है, पूछगिछ चल रही है, तो फिर 7 तरीक न अकाली दल ने भी अपना बनता फर्ज अदा किया, 8 तरीक न श्रोमणी गुरुद्वारा प्रबंधक कमेटी ने किया। गरेवाल साहब उस तो बाद नौ गरेवाल साहब गरेवाल साहब गरेवाल साहब गरेवाल साहब सारे जितने भी लोग है, ठीक है गरेवाल साहब सर सवाल भी ना ले लिया करो सर, गरेवाल साहब सवाल भी ले तौर ते गुरु दे तौर गरेवाल साहब सर सवाल भी ले लिया करो नाल साहब। गरेवाल साहब सर तुसी कह रहे हो कि इन्हां मुद्दियां ते सियासत नहीं करनी चाहिदी, सर फिर तुसी उत्थे धरने क्यों मारी बैठे हो? नहीं जी धरना हद होगी, मैं ये गल करदा कि ये जिहड़ी राजनीतिक हालातां दे विच असंतुलन पैदा करन वास्ते राजनीतिक लोकां दी मौजूदा सत्ताधारी लोकां ने अपनी जिहड़ी आ जिवें कहिंदे हुंदे आ नाकामियां नूं छुपाउण लई उहनूं डाइवर्ट कर रहे हैं। असीं तां किसी उत्थे कोई कोई उहदी राजनीतिक रोटी नहीं सिखी, सतनाम वाहिगुरू दा जाप कर रहे हैं, सियासत दे विच असीं सवाल जाप कर रहे सर, जाप उ भी किया जा रहा है जिथे गोलियां चलिया सी सर, उ भी जाप ही हो रहा है। गरेवाल साहब उस जाप का विरोध कौन करता? कदे किसी ने विरोध किया ना? अकाली दल ने किया ना श्रोमणी कमेटी ने किया, जिहड़ी उह गोली चली माड़ी गल होई, दो सिंह शहीद होए, साडे जिगर दे टोटे शहीद होए,
उस समय ते सरकार ने बनदे फर ज्यादा कीते, डीजीपी नूं बरखास्त कीता, परचे दर्ज कीते, जय सिंह रोड़ी जी सर, तुसी लोग है जिहड़े उस पहला भी बरगाड़ी वाले मामले ते भी बहुत सारी सियासत हुई सीगी, तुहाडे उत्थे जिहड़े लोकल एमएलए है वह भी उन्होंने उत्थे पार्टिसिपेट किया सीगा, पर हुण जिहड़ा मामला हैगा जिस तरीके नाल हुण तुसी इस पंथक एजेंडे नूं छू रहे हो, ऐं लगता पै कि आम आदमी पार्टी नूं समझ आ गई है कि पंजाब विच वोटां धर्म दे नां ते पैणगियां ते असीं भी इस लड़ाई विच कुद जाईए। जय सिंह रोड़ी। देखो केपी सिंह जी, मैं ना पटियाले जाके आया ते अज भी मैं जिहड़ी गल कर रहा, मैं एज आ सिख होण दे नाते तुहाडे नाल गल कर रहा। तुसीं इह देखो कि उत्थे पटियाले दे विच होया की है, गरेवाल साहब बैठे आ ते कहिंदे उत्थे असीं सतनाम वाहिगुरू दा जाप कर रहे हां। सवाल तुसीं पुछ लिया, मैनूं एक दो चार गल्लां दा जिहड़े आ सवालां दा जवाब दे देण, क्योंकि मैं उत्थे दे हालात देख के आया कि सिस्टम की है उत्थे। एक कमेटी, क्योंकि जिहड़ा गुरद्वारा साहब आ इह श्रोमणी कमेटी दे अंडर नहीं, उत्थे दी इक प्रबंधक कमेटी है और प्रबंधक कमेटी दे जिहड़े मैंबर है ਤੁਸੀਂ ਉਹ ਦੇਖੋ ਪਹਿਲਾਂ ਉਹਨਾਂ ਵਿੱਚੋਂ ਅੱਧੇ ਨਾਲੋਂ ਵੱਧ ਜਿਹੜੇ ਕਮੇਟੀ ਦੇ ਮੈਂਬਰ ਉਹ ਪਤਿਤ ਹੈ ਔਰ ਉੱਥੇ ਦੇ ਲੋਕਾਂ ਦਾ ਸਾਫ ਸਪਸ਼ਟ ਕਹਿਣਾ ਹੈ ਕਿ ਸਾਰੇ ਅਕਾਲੀ ਦਲ ਨੂੰ ਬਲੌਂਗ ਕਰਦੇ ਹੈ ਔਰ ਸਾਰੇ ਲੱਖਣਾ ਸਾਹਿਬ ਦੇ ਬੰਦੇ ਹੈ ਔਰ ਉੱਥੇ ਫੜਿਆ ਕਿਹਨੂੰ ਗਿਆ? ਜਿਹੜੇ ਜਿਵੇਂ ਪਹਿਲਾਂ ਬਰਗਾੜੀ ਵਾਲੇ ਮਸਲੇ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਚੋਰੀ ਹੋਏ ਤੇ ਉੱਥੇ ਲਿਖਤਾ ਕੰਧਾਂ ਤੇ ਕਿ ਤੁਹਾਡਾ ਗੁਰੂ ਚੁੱਕ ਲਿਆ ਜੇ ਤੁਹਾਡੇ ਦਮ ਤਾਂ ਲੱਭ ਲਓ, ਤੇ ਅੱਜ ਜਿਹੜੇ ਬੈਠੇ ਉੱਥੇ ਮਗਰਮੱਛ ਦੇ ਹੰਝੂ ਵਹਾ ਰਹੇ ਨੇ ਅਕਾਲੀ ਦਲ ਵਾਲੇ, ਢਾਈ ਸਾਲ ਦੋ ਸਾਲ ਇਹਨਾਂ ਦੀ ਸਰਕਾਰ ਰਹੀ ਹੈ ਕੁਝ ਨਹੀਂ ਹੋਇਆ। ਕਾਂਗਰਸ ਤੋਂ ਮਾਂਗੜ ਸਾਹਿਬ ਬੈਠੇ ਹੈ, ਧਰਮਸੋਤ ਜੀ ਦਾ ਬਿਆਨ ਆ ਗਿਆ ਕਿ ਇਹ ਜਿਹੜੀ ਹਜੇ ਕਾਲੀ ਨਹੀਂ ਕੀਤੀ ਜਾਣੀ ਤਸੱਲੀ ਨਾਲ ਕੰਮ ਕਰਾਂਗੇ। ਬੀਬੀ ਪ੍ਰਨੀਤ ਕੌਰ ਜੀ ਦੇ 24 ਲੱਖ ਰੁਪਇਆ ਖਾਤੇ ਚੋਂ ਕੱਢ ਲਿਆ, 24 ਘੰਟਿਆਂ ਦੇ ਵਿੱਚ ਬੰਦੇ ਫੜੇ ਗਏ ਤੇ ਅੱਜ ਕੀ ਗੱਲ? ਅੱਜ ਮੈਂ ਇਹ ਕਹਿ ਰਿਹਾ ਕਿ ਉਹ ਜਿਹੜੇ ਮਾਰੇ ਦੇ ਸਰੂਪ ਆ 100 ਸਾਲ ਪੁਰਾਣੇ ਆ ਔਰ ਉਹਨਾਂ ਦਾ ਜਿਹੜਾ ਸਾਈਜ਼ ਆ ਬਹੁਤ ਜ਼ਿਆਦਾ ਛੋਟਾ ਆ ਔਰ ਉੱਥੇ ਉਹਨਾਂ ਨੂੰ ਜਦੋਂ ਵੀ ਕਿਤੇ ਅੱਗੇ ਪਿੱਛੇ ਲਿਜਾਣੇ ਤੇ ਉਹ ਜਿਹੜੇ ਬਹੁਤ ਜ਼ਿਆਦਾ ਛੋਟੇ ਸਾਈਜ਼ ਦੇ ਹੋਣ ਦੇ ਕਾਰਨ ਪਹਿਲਾਂ ਤਾਂ ਪਤਾ ਨਹੀਂ ਲੱਗਿਆ ਵੀ ਕਿੰਨੇ ਦਿਨ ਉੱਥੋਂ ਚੋਰੀ ਹੋਏ ਆ ਔਰ ਅੱਜ ਵੀ ਜਿਹੜੀ ਆ ਅਕਾਲੀ ਦਲ ਵਾਲੇ ਨੇ ਜੀ। ਚਲੋ ਰੋੜੀ ਸਾਹਿਬ ਕੋਲੇ ਮੈਂ ਦੁਬਾਰਾ ਆਉਂਗਾ। ਗਰੇਵਾਲ ਸਾਹਿਬ, ਰੋੜੀ ਸਾਹਿਬ ਨੇ ਇੱਕ ਬੜਾ ਮਹੱਤਵਪੂਰਨ ਸਵਾਲ ਤੁਹਾਡੇ ਤੇ ਚੱਕਤਾ ਕਿ ਸਾਰੇ ਰੱਖੜਾ ਸਾਹਿਬ ਦੇ ਬੰਦੇ ਆ ਤੇ ਰੱਖੜਾ ਸਾਹਿਬ ਸਰ ਉੱਥੇ ਜਾਪ ਕਰਦੇ ਪਏ ਹੁਣ। ਦੇਖੋ ਗੱਲ ਇਹ ਆ, ਬੰਦਾ ਭਾਵੇਂ ਕੋਈ ਕਿਸੇ ਦਾ ਮਰਜ਼ੀ ਹੋਵੇ, ਜਿਹੜੀ ਉੱਥੋਂ ਦੀ ਕਮੇਟੀ ਆ ਉਸ ਕਮੇਟੀ ਨੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਸ਼ਿਕਾਇਤ ਦਰਜ ਕਰਾਈ ਆ, ਜਾਣਕਾਰੀ ਦਿੱਤੀ ਆ ਕਿ ਇਸ ਤਰ੍ਹਾਂ ਕਰਕੇ ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੇ ਉਹ ਇੱਥੋਂ ਲਾਪਤਾ ਹੋ ਗਏ ਨੇ। ਕਿੰਨੀ ਤਰੀਕ ਨੂੰ ਕਰਾਏਗੀ? ਤੇ ਉੱਥੋਂ ਫਿਰ ਇੱਕ ਜਿਹੜਾ ਵਫਦ ਆ, ਦੇਖੋ ਇਹ ਇਕੱਲਾ ਇਕੱਲਾ ਹਰਦਾਸਪੁਰੇ ਦਾ ਮਸਲਾ ਨਹੀਂ ਆ। ਰੋੜੀ ਸਾਹਿਬ ਕਿੰਨੀ ਤਰੀਕ ਨੂੰ ਸਕਦੇ ਆ? ਮੈਂ ਲੈ ਰਿਹਾ ਰੋੜੀ ਸਾਹਿਬ, ਤੁਹਾਡਾ ਜਵਾਬ ਲੈ ਲੂਗਾ ਸਰ, ਲੈ ਰਿਹਾ ਇੱਕ ਮਿੰਟ। ਮੈਂ ਰੋਕ ਨਹੀਂ ਸਕਦਾ, ਪਰ ਵੇਖੋ ਜਿਹੜੀ ਗੱਲ ਸਹੀ ਆ ਉਹਨੂੰ ਸਹੀ ਕਹਿਣਾ ਚਾਹੀਦਾ। ਮੈਂ ਅੱਜ ਗੱਲ ਕੀਤੀ ਆ ਵੀ ਰੋੜੀ ਸਾਹਿਬ ਵੀ ਇੱਕ ਸਿੱਖ ਨੇ, ਜੇ ਉਸ ਦੇ ਖਿਲਾਫ ਮੁਜ਼ਾਹਰਾ ਕਰਨ ਗਏ ਨੇ ਮਾੜੀ ਗੱਲ ਨਹੀਂ, ਚੰਗੀ ਭਾਵਨਾ ਹੈ। ਜੋ ਰੋੜੀ ਸਾਹਿਬ ਨੇ ਪੁੱਛਿਆ ਸਰ, ਇਹ ਕਿਸ ਤਰੀਕ ਦੀ ਘਟਨਾ ਦੱਸ ਸਕਦੇ ਹੋ? ਉਸ ਤੋਂ ਬਾਅਦ ਇਹ ਕਦੋਂ ਜਿਹੜੀ ਇਹ ਸ਼੍ਰੋਮਣੀ ਕਮੇਟੀ ਕੋਲੇ ਪਹੁੰਚਦੀ ਹੈ ਉਹ ਤਰੀਕ ਦੱਸ ਦਿਓ, ਕਦੋਂ ਇਹ ਮਾਮਲਾ ਪੁਲਿਸ ਕੋਲੇ ਪਹੁੰਚਦਾ ਉਹ ਤਰੀਕ ਦੱਸ ਦਿਓ ਸਰ। ਗਰੇਵਾਲ ਸਾਹਿਬ ਪਹਿਲਾਂ ਜਵਾਬ ਲੈ ਲਈਏ ਆਪਾਂ ਪਲੀਜ਼। ਹਾਂਜੀ ਬੋਲੋ ਗਰੇਵਾਲ ਸਾਹਿਬ। ਇਹ ਪਟਿਆਲੇ ਹਲਕੇ ਨਾਲ ਸੰਬੰਧਿਤ ਆ, ਉਦੋਂ ਦਾ ਗੁਰਦੁਆਰਾ ਅਰਦਾਸਪੁਰਾ, ਠੀਕ ਹੈ ਜੀ, ਉਹ ਸ਼੍ਰੋਮਣੀ ਕਮੇਟੀ ਨਾਲ ਸੰਬੰਧਿਤ ਨਹੀਂ ਹੈ। ਉੱਥੇ ਜਿਹੜੇ ਗੁਰੂ ਸਾਹਿਬ ਜੀ ਦੇ ਪਾਵਨ ਸਰੂਪ ਹੈ ਉਹ ਬਹੁਤ ਦੂਰ ਦੂਰ ਤੱਕ ਪਤਾ ਹੈ ਵੀ ਇਸ ਤਰ੍ਹਾਂ ਦੇ ਜਿਹੜੇ ਸਰੂਪ ਨੇ, ਸਭੀ ਸਰੂਪ ਆ ਜਿਹੜੇ। ਇੱਕ ਮੈਂ ਇੱਥੇ ਗੱਲ ਕਲੀਅਰ ਕਰਦਿਆਂ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਭਾਵੇਂ ਭੀੜ ਸਾਡੀ ਛੋਟੇ ਸਾਈਜ਼ ਦੀ ਆ ਜਾਂ ਵੱਡੇ ਸਾਈਜ਼ ਦੀ ਆ, ਸਰਕਾਰ ਉਨਾ ਹੀ ਆ। ਸਰ ਮੇਰੇ ਸਵਾਲ ਦਾ ਜਵਾਬ ਨਹੀਂ ਆਇਆ ਗਰੇਵਾਲ ਸਾਹਿਬ, ਮੇਰੇ ਸਵਾਲ ਦਾ ਜਵਾਬ ਨਹੀਂ ਆਇਆ। ਮੈਂ ਜਾਣਕਾਰੀ ਦੇ ਦਿਆਂ, 20 ਤਰੀਕ ਨੂੰ ਉੱਥੋਂ ਦੇ ਪ੍ਰਚਾਰਕ ਆਇਆ ਜਿਨ੍ਹਾਂ ਨੇ ਉਹਨਾਂ ਦੇ ਦਰਸ਼ਨ ਕਰਨ ਵਾਸਤੇ ਗਏ। ਬਾਬਾ ਲੱਖਾ ਸਿੰਘ ਜੀ ਉਸ ਇਲਾਕੇ ਦੇ ਨੇ, ਉਹ ਜਦੋਂ ਉੱਥੇ ਦਰਸ਼ਨ ਕਰਨ ਗਏ, ਸੰਗਤਾਂ ਦਰਸ਼ਨ ਕਰਦੀਆਂ ਅੱਗੇ ਵੀ, ਉਹ ਭੀੜ ਦੇ ਦਰਸ਼ਨ ਕਰਨ ਗਏ ਤੇ ਭੀੜ ਉੱਥੋਂ ਨਹੀਂ ਮਿਲੀ।
ਤਾਂ ਉਹਨਾਂ ਨੇ ਕਿਹਾ ਵੀ ਪ੍ਰਬੰਧਕਾਂ ਨੂੰ ਪੁੱਛਿਆ ਵੀ ਅਸੀਂ ਪੀੜ ਦੇ ਦਰਸ਼ਨ ਕਰਨੇ ਆ। ਉਹਨਾਂ ਨੇ ਪੁੱਛਿਆ ਗ੍ਰੰਥੀ ਸਾਹਿਬ ਨੂੰ, ਗ੍ਰੰਥੀ ਸਾਹਿਬ ਨੇ ਕਿਹਾ ਵੀ ਕੋਈ ਕੋਈ ਇੱਥੋਂ ਉਹਨਾਂ ਦਾ ਪਾਠ ਕਰਨ ਵਾਸਤੇ ਲੈ ਗਏ ਹੋਣਗੇ ਜਾਂ ਹੋਰ ਆ। ਉਹਨਾਂ ਨੇ ਉਹ ਗੱਲ ਦਾ ਬਾਰਾ ਜਿਹੜਾ ਤਹਿਕੀਕਾਤ ਕੀਤੀ। ਚਲੋ ਉਹ ਤਹਿਕੀਕਾਤ ਜਿਹੜੀ ਆ 27 ਤਰੀਕ ਤੱਕ ਨਾ ਪਤਾ ਲੱਗੀ। 28 ਤਰੀਕ ਨੂੰ ਉਸ ਕਮੇਟੀ ਵੱਲੋਂ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਇਹ ਭੇਜੀ ਜਾਂਦੀ ਆ ਜਾਣਕਾਰੀ ਕਿ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਪਾਵਨ ਸਰੂਪ ਸੀ ਉਹ ਇੱਥੋਂ ਗੁੰਮ ਹੋ ਗਏ ਨੇ, ਵੀ ਉਹਨੂੰ ਲਾਪਤਾ ਹੋ ਗਏ ਨੇ। ਫਿਰ ਅਕਾਲ ਤਖ਼ਤ ਸਾਹਿਬ ਨੇ 28 ਤਰੀਕ ਨੂੰ ਇਹ ਕਮੇਟੀ ਭੇਜੀ ਆ। ਉਹ ਕਮੇਟੀ ਨੇ ਇੱਥੇ ਆ ਕੇ ਜਿਹਦੇ ਚ ਮੈਂਬਰ ਆ, ਇਹ ਇਕੱਲਾ ਇੱਥੇ ਨੀ ਭੇਜਿਆ ਗਿਆ। ਜਿੱਥੇ ਵੀ ਕੋਈ ਘਟਨਾ ਕਿਸੇ ਤਰ੍ਹਾਂ ਦੀ ਵਾਪਰਦੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਚਾਰਕ ਸਾਹਿਬਾਨ ਨੂੰ ਭੇਜਿਆ ਜਾਂਦਾ। ਉਸ ਤੋਂ ਬਾਅਦ ਮੈਂ ਗੱਲ ਕਰਦਾ, ਉਸ ਤੋਂ ਬਾਅਦ ਪੁਲਿਸ ਨੇ ਕਿਹਾ ਜੀ ਅਸੀਂ ਤਹਿਕੀਕਾਤ ਕਰ ਰਹੇ ਹਾਂ। ਉਹ ਉਦੋਂ ਬਾਅਦ 7 ਤਰੀਕ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵੀ ਗਏ ਨੇ, ਹੋਰ ਵੀ ਆਗੂ ਸਾਹਿਬਾਨ ਉੱਥੇ ਜਾਂਦੇ ਰਹੇ ਨੇ, ਪੁਲਿਸ ਨੂੰ ਮਿਲਦੇ ਰਹੇ ਆ। 7 ਤਰੀਕ ਤੱਕ ਕੋਈ ਵੀ, 6 ਤਰੀਕ ਤੱਕ ਕੋਈ ਵੀ ਉਹਦੀ ਸਰ ਠੀਕ ਹੈ ਮੈਂ ਥੋੜਾ ਬ੍ਰੇਕ ਲੈ ਲਵਾਂ ਸਰ ਬ੍ਰੇਕ ਤੋਂ ਬਾਅਦ ਵਾਪਸ ਆਵਾਂਗੇ। ਸਾਡਾ ਸਵਾਲ ਤਾਂ ਇੱਕੋ ਹੈ, ਪੋਲੀਟਿਕਸ ਦਾ ਪੰਥਕ ਏਜੰਡਾ ਕੀ ਹੈਗਾ? 2022 ਦੀ ਤਿਆਰੀ ਹੋ ਰਹੀ ਹੈ, ਬਹੁਤ ਜਲਦੀ ਅਸੀਂ ਇਹ ਚਰਚਾ ਛੇੜ ਦਿੱਤੀ ਤੁਸੀਂ ਸੋਚ ਰਹੇ ਹੋਵੋਗੇ, ਪਰ ਇਹ ਸਿਆਸਤਦਾਨ ਹੈ, ਇਸੇ ਤਰੀਕੇ ਨਾਲ ਤਿਆਰੀ ਕਰਦੇ ਆ। ਇਹਨਾਂ ਤਿਆਰੀਆਂ ਨੂੰ ਜੇ ਤੁਸੀਂ ਅੱਜ ਨਹੀਂ ਸਮਝੋਗੇ ਤੁਹਾਨੂੰ ਸਮਝ ਨਹੀਂ ਆਊਗੀ ਕਿ 2022 ਲਈ ਤੁਹਾਡੇ ਕੋਲ ਲੈ ਕੇ ਕੀ ਆ ਰਹੇ ਆ। ਲੈ ਕੇ ਆ ਰਹੇ ਆ ਪੋਲੀਟਿਕਸ ਦਾ ਪੰਥਕ ਏਜੰਡਾ ਤੁਹਾਡੇ ਸਾਹਮਣੇ, ਅਸੀਂ ਇਹਨਾਂ ਸਿਆਸਤਦਾਨਾਂ ਨੂੰ ਪੁੱਛਣਾ ਅਤੇ ਇਹ ਸਿਆਸਤਦਾਨ ਜਵਾਬ ਦੇਣਗੇ ਇਹਨਾਂ ਦਾ ਪੰਥਕ ਏਜੰਡਾ ਕੀ ਹੈ, ਕਿਉਂਕਿ ਪਲਾਨ ਇਹਨਾਂ ਦਾ ਇਹੀ ਹੈ। ਵਾਪਸ ਆ ਰਹੇ ਹਾਂ। ਵੱਡਾ ਸਵਾਲ ਅਸੀਂ ਇਹ ਪੁੱਛਣਾ ਇਸ ਡਿਬੇਟ ਵਿੱਚ ਕਿ ਪੰਜਾਬ ਦੀ ਆਵਾਮ ਸਾਹਮਣੇ 2022 'ਚ ਵੀ ਧਰਮ ਦਾ ਮੁੱਦਾ ਹੀ ਲੈ ਕੇ ਜਾਵੇਗੀ ਸਿਆਸਤ। ਗੁਰਮ੍ਰਿਤ ਮਾਂਗਟ ਸਰ, ਤੁਸੀਂ ਕਾਂਗਰਸ ਦੇ ਬੁਲਾ ਰਹੇ ਹੋ, ਜਿਹੜਾ ਪਲਾਨ ਤੁਸੀਂ 2017 ਵਿੱਚ ਤਿਆਰ ਕੀਤਾ ਸੀ 2022 ਲਈ, ਤੁਹਾਡੀਆਂ ਵਿਰੋਧੀ ਧਿਰਾਂ ਉਹੀ ਪਲਾਨ ਤੁਹਾਡੇ ਅੱਗੇ ਰੱਖ ਰਹੀਆਂ, ਕਿਉਂਕਿ ਤੁਸੀਂ ਜਿਹੜਾ ਪਲਾਨ ਤਿਆਰ ਕੀਤਾ ਸੀ ਤੁਸੀਂ ਉਹਦੇ 'ਤੇ ਪਿਓਰਲੀ ਪੋਲੀਟਿਕਸ ਕੀਤੀ ਹੈ, ਅਤੇ ਹੁਣ ਤੱਕ ਤੁਸੀਂ ਬਰਗਾੜੀ ਬੇਅਦਬੀ ਦਾ ਇਨਸਾਫ਼ ਨਹੀਂ ਦਵਾ ਸਕੇ। ਮਿਸਟਰ ਮਾਂਗਟ ਜੀ, ਪਹਿਲੀ ਗੱਲ ਤੇ ਅਸੀਂ ਕੋਈ ਏਦਾਂ ਦੀ ਮਤਲਬ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਮੈਂ ਇਹਨਾਂ ਨਾਲ ਪੂਰਾ ਡਿਸਐਗਰੀ ਕਰਦਾ ਆ, ਅਸੀਂ ਕੋਈ ਏਦਾਂ ਦਾ ਪਲਾਨ ਨਹੀਂ ਕੀਤਾ। ਦੂਜੀ ਗੱਲ ਇਹ ਹੈ ਵੀ ਜਿਹੜੀ ਇਹ ਘਟਨਾ ਹੋਈ ਹੈ ਇਹ ਬੜੀ ਹੀ ਦੁੱਖਦਾਇਕ ਘਟਨਾ ਆ, ਠੀਕ ਹੈ। ਮੈਂ ਪਾਰਟੀ ਦੇ ਬਿਹਾਫ ਤੇ ਕੰਡੈਮ ਕਰਦਾ, ਪਰ ਫੈਕਟ ਆਫ ਦੀ ਮੈਟਰ ਇਜ ਕਿ ਇਹ ਜਿੰਨੀਆਂ ਘਟਨਾਵਾਂ ਹੋਈਆਂ ਹਲੇ ਤੱਕ ਇਹ ਮਤਲਬ ਇਹ ਦੱਸ ਨਹੀਂ ਪਾਏ ਵੀ ਇਹ ਘਟਨਾ ਹੋਈ ਕਿੱਦਣ ਹੈ। ਮਾਂਗੜ ਸਾਹਿਬ ਛੱਡੋ ਤੁਸੀਂ ਇਸ ਗੱਲ ਨੂੰ, ਮਾਂਗੜ ਸਾਹਿਬ ਮੇਰਾ ਸਵਾਲ ਲੈ ਲਓ ਸਰ, ਇੱਦਾਂ ਨਾ ਕਰੋ ਪਲੀਜ਼, ਤੁਸੀਂ ਡਿਸਐਗਰੀ ਹੋ ਜਾਓ, ਮੇਰੇ ਨਾਲ ਕੋਈ ਦਿੱਕਤ ਨਹੀਂ ਹੈ। ਮਾਂਗੜ ਸਾਹਿਬ, ਹਮੇਸ਼ਾ ਅਕਾਲੀ ਦਲ ਬੀਜੇਪੀ ਨੂੰ ਇਹ ਸਵਾਲ ਕੀਤਾ ਜਾਂਦਾ ਸੀ ਕਿ ਪੰਥਕ ਅਤੈਸ਼ੀ ਸਰਕਾਰ ਹੈ ਇਹ, ਇਹਨਾਂ ਦੇ ਰਾਜ ਦੇ ਵਿੱਚ ਬੇਅਦਬੀ ਹੋਈ ਹੈ, ਤੁਹਾਡੇ ਰਾਜ ਦੇ ਵਿੱਚ ਵੀ ਹੋ ਰਹੀਆਂ ਸਰ, ਤੁਹਾਨੂੰ ਕੌਣ ਸਵਾਲ ਕਰੂਗਾ? ਤੁਸੀਂ ਇਸ ਸਿਰਫ ਪੋਲੀਟਿਕਸ ਕਰਦੇ ਪਏ ਹੋ। ਬਿਲਕੁਲ, ਤੁਹਾਡਾ ਤੇ ਵਿਰੋਧੀ ਪਾਰਟੀਆਂ ਦਾ ਪੂਰਾ ਹੱਕ ਹੈਗਾ, ਡੈਮੋਕ੍ਰੇਸੀ ਦਾ ਹੀ ਅੱਛੀ ਗੱਲ ਹੈ ਵੀ ਕੋਈ ਵੀ ਸਰਕਾਰ ਨੂੰ ਸਵਾਲ ਚੱਕ ਸਕਦਾ, ਪੁੱਛ ਸਕਦਾ ਸਵਾਲ ਆਪਣੇ, ਤੇ ਸਰਕਾਰ ਦਾ ਇਹ ਉੱਤਰਦਾਇਤਾ ਹੈ ਕਿ ਉਹ ਸਵਾਲਾਂ ਦੇ ਜਵਾਬ ਦੇਵੇ, ਔਰ ਇਹੀ ਕਰਨ ਮੈਂ ਅੱਜ ਤੁਹਾਡੇ ਸਾਹਮਣੇ ਪੇਸ਼ ਹੋਇਆ ਹਾਂ। ਦੇਖੋ ਜੀ, 3 ਤਰੀਕ ਨੂੰ ਪੁਲਿਸ ਦੇ ਨੋਟਿਸ ਦੇ ਵਿੱਚ ਇਹ ਘਟਨਾ ਲਿਆਂਦੀ ਗਈ, ਤੇ 3 ਤਰੀਕ ਨੂੰ ਹੀ FIR ਰਜਿਸਟਰ ਹੋ ਗਈ ਆ। ਇੱਕ IG ਰੈਂਕ ਦੇ ਆਫਿਸਰ ਨੂੰ ਇਹਦਾ ਇਨਵੈਸਟੀਗੇਟਿੰਗ ਆਫਿਸਰ ਬਣਾਇਆ ਗਿਆ, ਤੇ ਰੋਜ਼ ਦੀ ਰੋਜ਼ ਜਿਹੜੀ ਵੀ ਅਪਡੇਟਸ ਹੁੰਦੀਆਂ ਨੇ ਉਹ DG ਆਫਿਸ ਕੋਲ ਡਾਇਰੈਕਟ ਜਾਂਦੀਆਂ ਨੇ। ਹੁਣ ਗੱਲ ਇਹ ਹੈ ਵੀ ਜਦ ਤੱਕ ਆਪਾਂ ਇਸ ਮਤਲਬ CCTV ਫੁਟੇਜ ਦੇ ਵਿੱਚ ਵੀ ਕੋਈ ਕੰਸਟ੍ਰਕਟਿਵ ਨਹੀਂ ਆਇਆ ਹੈਗਾ। ਸੋ ਜਿਹੜਾ ਸਵਾਲ ਤੁਸੀਂ ਮੈਨੂੰ ਕਰ ਰਹੇ ਹੋ, ਮੈਨੂੰ ਤਾਂ ਇਹ ਲੱਗ ਰਿਹਾ ਅਕਾਲੀ ਦਲ ਇੰਟੈਂਸ਼ਨਲੀ ਇਸ ਵੇਲੇ ਉਹ ਕਾਰ ਖੇਡਣਾ ਚਾਹ ਰਿਹਾ ਹੈਗਾ। ਜਿਹੜੀ ਤੁਸੀਂ ਗੱਲ ਕਰ ਰਹੇ ਹੋ ਜਿਹੜਾ ਬਰਗਾੜੀ ਕਾਂਡ ਹੋਇਆ ਉਹਦੇ ਵਿੱਚ ਸਾਡੀ ਪਾਰਟੀ ਦਾ ਜਾਂ ਸਾਡੇ ਕਿਸੇ ਵੀ ਕੰਸਰਨ ਬੰਦੇ ਦਾ ਕੋਈ ਲੈਣਾ ਦੇਣਾ ਨੀ ਗਾ, ਨਾ ਹੀ ਅਸੀਂ ਸੱਤਾ ਦੇ ਵਿੱਚ ਸੀਗੇ। ਮਿਸਟਰ ਮਾਂਗਟ ਸਰ ਸਵਾਲ ਸੁਣ ਲਓ ਸਰ ਸਵਾਲ ਸੁਣ ਲਓ ਸਰ
सर सवाल सुन लो मिस्टर मांगट, एक मिनट प्लीज मिस्टर मांगट, मिस्टर मांगट सवाल सुन लो सर दोबारा, मैं तो दोबारा दोहरा सकता। तुम क्या कि अकाली दल जान बुझ के इस पॉलिटिक्स करता पाया? मेरा सवाल है सर तुम्हें लगता कि 2022 के लिए पॉलिटिक्स तैयार हो रही है? केपी जी देखो पंजाब पुलिस बड़ी काबिल पुलिस है, तो वाहगुरु की मेहर नाल छेती ही एक केस भी असि अरदास करते हैं भी ये रिजॉल्व हो जाए। जेड़े रियल कल्प्रिट ठीक है सर, मेरे सवाल का जवाब नहीं दे रहे सर। बिल्कुल तुम जवाब तो दे रहे हैं जी, जदों इन्वेस्टिगेशन तो बाद फैक्ट सामने आ गए सारियां नूं पता लग जूगा। मैं तो कहना रब ना करे भी कोई भी किसी भी पोलिटिकल पार्टी दी एदे विच कोई भी किसी भी तरह की छोटी भी भागीदारी होवे। ठीक है, बड़े सत्कारयोग गरेवाल साहब बैठे ने, रोड़ी साहब बैठे ने, मैं उम्मीद करता ये भी मेरी इस गल नाल सहमत होंगे भी इस ठीक है ये बहुत कोई भी इस चीज ते पॉलिटिक्स है इदा दे प्लान करके एहो जे इंसीडेंट करता है चार तरीक उन्होंने गिनाती है, कोई होर तरीक रह गई है रोड़ी साहब तो भी पूछ लो। ए मसला जी कह रहे ना कि प्रबंधक जी कमेटी है वो गई है श्रोमणी कमेटी को, गल गलत है क्योंकि जिन्होंने कंप्लेट की पिंड के लोग ने जो पिंड के लोगों ने उत्थे जाके सवाल किया कि असीं दर्शन करने हैं तो गरेवाल साहब कहते कि वह कहते कि कोई पाठ करो महाराज का सरूप लेके आओगे। गरेवाल साहब वो जो महाराज के सरूप है बहुत छोटे है और पूरे दुनिया के सिर्फ चार सरूप ने उस तरह के, अंग्रेजों के समय जो सरूप जर्मन टैक्नीक के नाल एक जो लेंस के नाल स्पैशल उन्हें पढ़िया जा सकता, देखा जा सकता, उन्होंने दर्शन किए जा सकते हैं। जदों अंग्रेजों के समय साड़ी जिहड़े देश की सिख आर्मी सी वह जदों हमला कर जाते युद्ध करते महाराज के सरूप नाल अरदास करके अपनी पगड़ी दे विच सजा के फिर उत्थे जाण के दुश्मन से हमला कर जाते। और तुसीं कहिंदे कोई पाठ करन नूं लै के आऊगा, पहले जानकारी पूरी लो। असल दे विच इह जिहड़ी कंप्लेट आ जिहड़े उत्थे दे जिहड़े प्रबंधक कमेटी उहने नहीं कीती, और जदों प्रबंधक कमेटी नूं पुछिआ कि इह महाराज सरूप उह कहिंदे छोटी जी चीज़ इत्थे लभ जूगी, इह उहनां दी वर्डिंग आ क्योंकि मैं किसी के उपर परसनल नहीं जाना चाहता, पर जो उत्थे दे हालात है जो उत्थे पिंड दे लोकां दे विच सानू संगत ने दस्या। और मैं गल पुछनी चाहता कि जदों श्रोमणी अकाली दल दे 2.5 साल की सरकार दे विच इह महाराज दे सरूप चोरी जिन्हां ने कीते उहनूं लभ नहीं सके, और जिन्हां ने पिता जी ने जिन्हां दे जिन्हूं कहिंदे पिता जी आ 90 लाख रुपया गरेवाल साहब दित्ता सी कि नहीं दित्ता सी, इह जवाब दिओ कि जिहड़ी उन्होंने माफी मंगी भी नहीं और तुसीं प्रकाशन करन नूं देता कि असी जी माफी देती अकाल तख्त साहब वालों श्रोमणी कमेटी ने देती। मैं पहला एक गल एको सवाल कि 90 लाख के इश्तहार श्रोमणी कमेटी ने दिते सी जां नहीं दिते सी? गरेवाल साहब एक लाइन दे विच जवाब दे सकते हो? मैं सारियां लाइनां दा जवाब दूंगा जी, मैं एक गल मेरी मेरी पूरी गल सुनो कि मैं नहीं क्या कि पहला सवाल दा जवाब दे दियो। छोड़ो मैं वी करदा जी, ओए गल ऐ ना करो पिछली गल नूं विच छड्डिए ना, रोड़ी साहब हर गल च सियासत ना करो। थोड़ी गिनती चार ही सीगे इतिहासक सरूप ने, कोई दर्शन करन चलिया गया नहीं मिले, तो इस गल का जवाब तो पुछना ही है ना जी। जो उत्थों की कमेटी ने श्री अकाल तख्त साहब नूं जानकारी दित्ती आई जिहड़ी पिछले समय की घटना वापरी आ उस गल लई अकाली दल ने पूर्ण तौर ते कंडेम किया, जिहड़ा फैसला होया उसदे असीं वो फैसला वापस होया। उस समय के जथेदार ने जो रिटायर होए ने उन्होंने यह गल कही आ कि मेरे तो गलतियां हुई। सो एवें आपां सिर्फ ते सिर्फ इहनूं मैं तां ही बेनती करदा। मैं एक होर गल करदा के बी जी जवाब दो कृपा करके अकाली दल इस गल ना जोड़ा जाए। चलो मैं एक छोटा ब्रेक ले लवां सर, ब्रेक ले लवां सर, ब्रेक ले लवां। ठीक ठीक है सर, ठीक है सर, ठीक है, एक मैं छोटा ब्रेक ले लवां सर, मैं ब्रेक ले लवां, एक ब्रेक ले लवां, ब्रेक तो वापस आके ये सवाल होगा जरूर। 267 लापता पावन स्वरूप
ਉਹਨਾਂ ਦੇ ਬਾਰੇ ਕਿਹੋ ਜਿਹੀ ਜਾਂਚ ਚੱਲ ਰਹੀ ਹੈ, ਉੱਥੇ ਪੋਲੀਟਿਕਸ ਹੋਣੀ ਚਾਹੀਦੀ ਕਿ ਨਹੀਂ ਹੋਣੀ ਚਾਹੀਦੀ, ਉੱਥੋਂ ਇਹ ਬਿਆਨ ਹੁੰਦਾ ਕਿ ਇਹਨਾਂ ਮੁੱਦਿਆਂ 'ਤੇ ਪੋਲੀਟਿਕਸ ਨਹੀਂ ਹੋਣੀ ਚਾਹੀਦੀ। ਜੈਦਰ ਸਾਹਿਬ ਵੀ ਤਾੜਨਾ ਕਰਦੇ ਆ, ਵਾਪਸ ਆ ਰਹੇ। ਸਵਾਲ ਇੱਕੋ ਪੁੱਛ ਰਹੇ ਹਾਂ ਕਿ ਪੰਜਾਬ ਦੀ ਆਵਾਮ ਸਾਹਮਣੇ 2022 'ਚ ਵੀ ਧਰਮ ਦਾ ਮੁੱਦਾ ਲੈ ਕੇ ਹੀ ਜਾਵੇਗੀ ਸਿਆਸਤ। ਗਰੇਵਾਲ ਸਾਹਿਬ ਸਰ ਤੁਸੀਂ ਆਪਣੀ ਗੱਲ ਪੂਰੀ ਕਰ ਰਹੇ ਸੀਗੇ, ਉਸ ਗੱਲ ਦੇ ਵਿੱਚ ਹੀ ਸਵਾਲ ਹੈ ਸਰ, ਜੇ ਇੱਥੇ ਅਕਾਲੀ ਦਲ ਧਰਨਾ ਦੇ ਸਕਦਾ ਸਰ, ਅਤੇ 7 ਤਰੀਕ ਤੋਂ ਤੁਸੀਂ ਕਹਿੰਦੇ ਧਰਨੇ ਸ਼ੁਰੂ ਕੀਤੇ ਆ, ਸਰ ਮੇਰਾ ਸਵਾਲ ਇਹ ਹੈ ਕਿ 267 ਪਾਵਨ ਸਰੂਪਾਂ ਦੇ ਲਾਪਤਾ ਹੋਣ ਦਾ ਮਾਮਲਾ, ਉੱਥੇ ਕਿਉਂ ਨਹੀਂ ਧਰਨਾ ਦਿੰਦੇ ਸਰ? ਬਹੁਤ ਤੁਸੀਂ ਸੋਹਣੀ ਗੱਲ ਕੀਤੀ ਆ, ਤੇ ਹੁਣ ਕਿਰਪਾ ਕਰਕੇ ਥੋੜਾ ਠੰਮੇ ਨਾਲ ਇਸ ਗੱਲ ਦਾ ਜਵਾਬ ਜ਼ਰੂਰ ਲੈ ਰਹੇ ਹੋ, ਕਿਰਪਾ ਕਰਕੇ ਬੋਲੋ। ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਧਿਕਾਰ ਹੈ ਕਿ ਉਹ ਛਾਪਦੀ ਆ, ਠੀਕ ਹੈ ਜੀ। ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੇ ਛਾਪਣ ਦੀ ਪ੍ਰਕਿਰਿਆ ਵਾ, ਉਹਦਾ ਕਾਗਜ਼ ਆਉਂਦਾ, ਉਸ ਤੋਂ ਬਾਅਦ ਛਪਾਈ ਹੁੰਦੀ ਆ, ਛਪਾਈ ਤੋਂ ਬਾਅਦ ਉਹ ਜਿਲਦ ਸਾਜ ਹੁੰਦੀ ਆ, ਜਿਲਦ ਸਾਜ ਤੋਂ ਬਾਅਦ ਜਿਹੜੇ ਸਾਡੇ ਉੱਥੇ ਗ੍ਰੰਥੀ ਸਿੰਘ ਆ ਉਹ ਸਿਲਾਈ ਕਰਦੇ ਆ, ਸਿਲਾਈ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਜੀ ਦੀ ਗਿਣਤੀ ਹੋ ਕੇ ਜਿਹੜਾ ਸ਼ੋਰੂਮ ਦੇ ਵਿੱਚ ਆਉਂਦੇ ਆ। ਉਹ ਦੇਖੋ ਉੱਥੇ ਜਿਹੜੇ ਅਫਸਰ ਲੱਗੇ ਆ, ਉਹ ਅਫਸਰ ਜਦੋਂ ਰਿਟਾਇਰ ਹੋਇਆ ਤਾਂ ਉਹਨੂੰ ਸਾਫ਼ ਪੁੱਛਿਆ ਗਿਆ ਵੀ ਹੁਣ ਤੱਕ ਦੇ ਇੰਨੇ ਗੁਰੂ ਗ੍ਰੰਥ ਸਾਹਿਬ, ਕਿਉਂਕਿ ਜਦੋਂ ਬੰਦੇ ਨੇ ਜਾਣਾ ਉਦੋਂ ਉਹ ਤੋਂ ਸਾਫ਼ ਪੁੱਛਿਆ ਜਾਂਦਾ, ਉਹਨਾਂ ਨੇ ਸਾਫ਼ ਪੁੱਛਿਆ ਉਹਦੇ ਨੇ 2-2.5 ਲੱਖ ਦਾ ਕਿੰਨੇ ਦਾ ਸਾਫ਼ ਬਕਾਇਆ ਰਹਿ ਗਿਆ। ਉਸ ਬੰਦੇ ਨੇ ਇਸ ਗੱਲ ਦਾ ਜ਼ਿਕਰ ਕੀਤਾ ਵੀ ਇਹ ਜੀ ਕਿਹਨਾਂ ਇਹ ਪੈ ਜਿਹੜੇ ਗੁਰੂ ਸਰੂਪ ਜਿਹੜੇ ਆ ਖੁਰਦਮੁਰਦ ਹੋ ਗਏ ਆ ਜਾਂ ਹੋਰ ਕੁਛ ਗੱਲ ਕੀਤੀ। ਦੇਖੋ ਕਿੱਡੀ ਵੱਡੀ ਗੱਲ ਆ, ਇਸ ਗੱਲ ਦੇ ਉੱਤੇ ਸਹਿਮਤੀ ਹੋਣਾ ਜਾਂ ਨਾ ਹੋਣਾ ਵੱਖਰੀ ਗੱਲ ਆ, ਪਰ ਦੁਨੀਆਂ ਨੇ ਇਸ ਗੱਲ ਨੂੰ ਮੰਨਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਸੰਬੰਧਿਤ ਕੇਸ ਹੀ ਆ ਇਹ, ਤੇ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗਿਣਤੀ ਨਾਲ ਸੰਬੰਧਿਤ ਆ। ਤਾਂ ਸ਼੍ਰੋਮਣੀ ਕਮੇਟੀ ਦੀ ਐਗਜ਼ੈਕਟਿਵ ਨੇ ਪਾਸ ਕੀਤਾ ਮਤਾ ਇਹ ਕਿ ਇਹ ਬੜਾ ਗੰਭੀਰ ਮੁੱਦਾ ਵਾ, ਕਿੰਨੇ ਸਰੂਪ, ਕੀ ਮਸਲਾ ਇਹਦਾ, ਕਿਉਂਕਿ ਇਹਦੇ ਬਾਰੇ ਹਾਲੇ ਪੂਰਨ ਤੌਰ ਤੇ ਨਹੀਂ ਪਤਾ। ਇਸਦਾ ਸਰੂਪ ਜਿਹੜੇ ਗੁੰਮ ਹੋ ਚੁੱਕੇ ਨੇ, ਸ਼ਿਕਾਇਤ ਦਰਜ ਹੋ ਗਈ ਆ। ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸ੍ਰੀ ਅਕਾਲ ਤਖ਼ਤ ਸਾਹਿਬ ਨੂੰ ਅਪੀਲ ਕੀਤੀ ਕਿ ਸ੍ਰੀ ਅਕਾਲ ਤਖ਼ਤ ਸਾਹਿਬ ਆਪਣੇ ਤੌਰ ਤੇ ਜਾਂਚ ਕਰਾਵੇ, ਸ਼੍ਰੋਮਣੀ ਕਮੇਟੀ ਦਾ ਕੋਈ ਮੁਲਾਜ਼ਮ ਉੱਚ ਨਾ ਰੱਖਿਆ ਜਾਵੇ, ਇੰਡੀਪੈਂਡੈਂਟ ਜਾਂਚ ਹੋਵੇ, ਜਿਸ ਤਰੀਕੇ ਦੀ ਵੀ ਜਾਂਚ ਕਰਾਉਣੀ ਚਾਹੇ ਸ੍ਰੀ ਅਕਾਲ ਤਖ਼ਤ ਸਾਹਿਬ ਕਰਾਵੇ। ਸੋ ਮੈਂ ਬੇਨਤੀ ਇਹ ਕਰਦਾ, ਮੈਨੂੰ ਇਲਜ਼ਾਮ ਤੁਸੀਂ ਲਾ ਸਕਦੇ ਹੋ ਸ਼੍ਰੋਮਣੀ ਕਮੇਟੀ ਤੇ, ਲਾ ਸਕਦੇ ਹੋ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਤੇ, ਲਾ ਸਕਦੇ ਹੋ ਸ਼੍ਰੋਮਣੀ ਕਮੇਟੀ ਦੇ ਸਿਸਟਮ ਤੇ, ਲਾ ਸਕਦੇ ਹੋ, ਪਰ ਮੈਨੂੰ ਲੱਗਦਾ ਅੱਜ ਦੀ ਤਰੀਕ 'ਚ ਜੋ ਕਾਰਗੁਜ਼ਾਰੀ ਜਹਿਦਾਰ ਹਰਪ੍ਰੀਤ ਸਿੰਘ ਜੀ ਦੀ ਆ, ਜੋ ਕਾਰਗੁਜ਼ਾਰੀ ਆ ਉਹਦੇ ਤੇ ਸ਼ੰਕਾ ਅਸੀਂ ਨਾ ਕਰੀਏ। ਆਉਣ ਵਾਲੇ ਦਿਨਾਂ 'ਚ ਜੋ ਵੀ ਫੈਸਲਾ ਹੋਏਗਾ ਉਹ ਸੰਗਤ ਦੇ ਸਾਹਮਣੇ ਹੋਏਗਾ, ਰੋੜੀ ਸਾਹਿਬ ਦੇ ਵੀ ਸਾਹਮਣੇ ਹੋਏਗਾ, ਆਪਣੇ ਮਾਨ ਸਾਹਿਬ ਵੀ ਸਾਰਿਆਂ ਕੋਲ ਦੇਖਣਗੇ। ਸੋ ਮੈਂ ਤਾਂ ਹੀ ਗੱਲ ਉਸ ਗੱਲ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਗਰੇਵਾਲ ਸਾਹਿਬ, ਜੋ ਜੋ ਗਿਆਨੀ ਜੀ ਨੇ ਕਿਹਾ ਕਿ ਜਿਹੜੇ ਸਿੱਖ ਆ ਇਹ ਲਵ ਕੁਸ਼ ਦੇ ਵੰਸ਼ਜ ਆ, ਮੈਨੂੰ ਪਤਾ ਸੀ ਮੁੱਦਾ ਭਟਕਾ ਦੋਗੇ, ਨਹੀਂ ਮੈਂ ਤਾਂ ਨੀ ਭਟਕਣ ਦੂੰਗਾ। ਗਰੇਵਾਲ ਸਾਹਿਬ ਪਲੀਜ਼, ਗਰੇਵਾਲ ਸਾਹਿਬ ਇਹ ਇਸ਼ੂ ਨਹੀਂ ਹੈਗਾ, ਏਦਾਂ ਇਸ਼ੂ ਨਹੀਂ ਹੈਗਾ ਇਹ। ਗਰੇਵਾਲ ਸਾਹਿਬ ਮੇਰੇ ਸਵਾਲ ਦਾ ਜਵਾਬ ਦੇ ਦਿਓ ਕਿਰਪਾ ਕਰਕੇ, ਜਿਹਨਾਂ ਤੁਸੀਂ ਜਾਂਚ ਸੌਂਪੀ ਸੀ ਉਹ ਜਾਂਚ ਤੋਂ ਜਲਦੀ ਪਾਸੇ ਹੋ ਗਏ, ਉਹਨਾਂ ਨੇ ਆਪਦੇ ਕਾਰਨ ਦੱਸ ਦਿੱਤੇ। ਗਰੇਵਾਲ ਸਾਹਿਬ ਇੱਕ ਖਬਰ ਇਹ ਵੀ ਉੱਡ ਕੇ ਆ ਰਹੀ ਹੈ ਇਹਦੇ ਬਾਰੇ, ਇੱਕ ਮਿੰਟ ਸਰ, ਸਰ ਸਵਾਲ ਸੁਣ ਲਓ, ਸਰ ਸਵਾਲ ਤਾਂ ਸੁਣ ਲਓ, ਸਰ ਗਰੇਵਾਲ ਸਾਹਿਬ ਸਰ ਸਵਾਲ ਤਾਂ ਸੁਣ ਲਓ। ਇੱਕ ਇੱਕ ਖਬਰ ਇਹ ਵੀ ਉੱਡ ਕੇ ਆ ਰਹੀ ਹੈ ਕਿ ਤੁਸੀਂ ਇਹ ਕਿਤੇ ਮੂਡ ਬਣਾਈ ਬੈਠੇ ਹੋ ਕਿ ਅੰਕੜਿਆਂ ਦੇ ਵਿੱਚ ਹੇਰਾਫੇਰੀ ਹੋ ਗਈ, 267 ਪਾਵਨ ਸਰੂਪ ਕਿਤੇ ਨਹੀਂ ਗਏ ਗੇ, ਇਸ ਉੱਡਦੀ ਖਬਰ ਬਾਰੇ ਸਰ ਕੋਈ ਜਾਣਕਾਰੀ ਦੇ ਸਕਦੇ ਹੋ, ਸੱਚ ਕੀ ਹੈ? ਨਹੀਂ ਦੇਖੋ, ਮੈਨੂੰ ਬਿਲਕੁਲ ਇਸ ਗੱਲ ਬਾਰੇ ਜਾਣਕਾਰੀ ਨਹੀਂ, ਤੇ ਜੇ ਤੁਹਾਡੇ ਕੋਲ ਵੀ ਜਾਣਕਾਰੀ ਹੈ ਅਧੂਰੀ ਆ। ਮੈਨੂੰ ਇੱਕ ਗੱਲ ਕਲੀਅਰ ਕਰ ਦਿਓ ਕਿ ਇਸ ਦੇ ਵਿੱਚ ਰਾਜਨੀਤੀ ਕਾਹਦੀ ਹੋਏਗੀ? ਜਿਹੜੇ ਅਧਿਕਾਰੀ ਇਸ ਗੱਲ ਨਾਲ ਸੰਬੰਧਿਤ ਹੋਣਗੇ, ਜੋ ਗੱਲਬਾਤ ਆਏਗੀ ਸਾਹਮਣੇ, ਅਧਿਕਾਰੀ ਜਾਂ ਕੋਈ ਵੀ ਸਾਡੇ ਰਿਸ਼ਤੇਦਾਰ ਨਹੀਂ ਹੈਗੇ, ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਲੀ ਨਹੀਂ ਦੇਣੀਗੀ। ਅਧਿਕਾਰੀ ਜਿਹੜਾ ਗਲਤੀ ਕੀਤੀ ਆ, ਜਿਹੜਾ ਇਸ ਗੱਲ ਦਾ ਜ਼ਿੰਮੇਵਾਰ ਹੋਏਗਾ, ਜਿਹੜੀ ਰਿਪੋਰਟ ਦੇ ਵਿੱਚ ਆਏਗੀ ਉਹਦੇ ਖਿਲਾਫ਼ ਕਾਰਵਾਈ ਹੋਏਗੀ। ਗਰੇਵਾਲ ਸਾਹਿਬ ਠੀਕ ਹੈ, ਵੇਟ ਕਰੋ, ਕਿਰਪਾ ਕਰਕੇ ਠੀਕ ਹੈ, ਵੇਟ ਕਰ ਲੈਣੇ ਆ। ਗਰੇਵਾਲ ਸਾਹਿਬ ਮੇਰੇ ਕੋ ਜਥੇਦਾਰ ਸਾਹਿਬ ਦਾ ਬਿਆਨ ਪਿਆ, ਉਹਨਾਂ ਨੇ ਇਸ ਮੁੱਦੇ ਤੇ ਕਿਹਾ ਵੀ ਕਿਸੇ ਨੂੰ ਸਿਆਸਤ ਨਹੀਂ ਕਰਨੀ ਚਾਹੀਦੀ। ਸਰ ਇਸ ਮੁੱਦੇ ਤੇ ਤੁਹਾਨੂੰ ਉਹ ਨਹੀਂ ਕਹਿੰਦੇ ਗੇ ਵੀ ਤੁਸੀਂ ਨਾ ਸਿਆਸਤ ਕਰੋ, ਪਾਵਨ ਸਰੂਪਾਂ ਦੇ ਮਾਮਲੇ 'ਚ ਤੁਹਾਡੀ ਪਾਰਟੀ ਸਿਆਸਤ ਕਰਦੀ ਪਈ ਹੈ?
ਨਹੀਂ ਅਸੀਂ ਤਾਂ ਅਸੀਂ ਕਿਹੜੀ ਸਿਆਸਤ ਕਰ ਰਹੇ ਹਾਂ ਜੀ ਪਾਵਨ ਸਰੂਪ ਗੁੰਮ ਹੋ ਗਏ ਆ ਉਹਦੇ ਲਈ ਤਾਂ ਅਸੀਂ ਬੇਨਤੀ ਕਰ ਹੀ ਸਕਦੇ ਹਾਂ ਠੀਕ ਹੈ ਅਸੀਂ ਸਰਕਾਰ ਨੂੰ ਬੇਨਤੀ ਤਾਂ ਕਰ ਹੀ ਸਕਦੇ ਹਾਂ ਪਾਵਨ ਸਰੂਪ ਜਿਹੜੇ ਗੁੰਮ ਹੋ ਗਏ ਆ ਤੇ ਜੇ ਹੁਣ ਸ਼੍ਰੋਮਣੀ ਕਮੇਟੀ ਨਹੀਂ ਕਰੇਗੀ ਜਾਂ ਸ਼੍ਰੋਮਣੀ ਅਕਾਲੀ ਦਲ ਨਹੀਂ ਕਰੇਗਾ ਜੇ ਰੋੜੀ ਸਾਹਿਬ ਵੀ ਕਰ ਰਹੇ ਆ गोल मोल करके अपना जो पल्ला झाड़ रहे हो तो आप दसा कि जिन्हों की ड्यूटी लाई थी उन्होंने भी एक साइड से कर दिता ਗਰੇਵਾਲ ਸਾਹਿਬ ਮੈਂ ਜੇ ਕੇਪੀ ਸਿੰਘ ਜੀ ਤੁਹਾਡੀ ਇਜਾਜ਼ਤ ਹੋਵੇ ਤਾਂ ਇੱਕ ਦੋ ਸਵਾਲ ਕਰ ਲਵਾਂ ਸਰ ਸਵਾਲ ਇਸੇ ਮੁੱਦੇ ਨਾਲ ਰਿਲੇਟਡ ਕਰਿਓ ਮੈਂ ਚਲੋ ਹਾਂਜੀ ਹਾਂਜੀ ਮੈਂ ਇਹਦੇ ਨਾਲ ਮੁੱਦੇ ਨਾਲ ਹੀ ਕਰ ਲੈਂਦਾ ਤੁਸੀਂ ਮੈਨੂੰ ਇਹ ਦੱਸਿਓ ਕਿ ਜਿਹੜੇ ਪ੍ਰੇਮੀਆਂ ਦੇ ਪਿਤਾ ਜੀ ਆ ਉਹਨਾਂ ਨੇ ਮਾਫੀ ਮੰਗੀ ਸੀ ਜਾਂ ਬਿਨਾਂ ਮੰਗੇ ਦਿੱਤੀ ਸੀ ਗਰੇਵਾਲ ਸਾਹਿਬ ਜਵਾਬ ਦਿਓ ਕਿਹਨਾਂ ਨੇ ਜੀ ਪ੍ਰੇਮੀਆਂ ਦੇ ਪਿਤਾ ਜੀ ਜਿਹੜੇ ਜਦੋਂ ਤੁਸੀਂ ਵੋਟਾਂ ਦੀ ਸਪੋਰਟ ਲਈ ਆ 2017 ਚ ਉਹਨਾਂ ਨੇ ਮਾਫੀ ਮੰਗੀ ਸੀ ਜਾਂ ਬਿਨਾਂ ਮੰਗੇ ਦਿੱਤੀ ਸੀ जवाब नहीं हुंदा भड़किया ना करो 90 लाख का इश्तिहार उस 90 लाख के नाल गरीब सिख बच्चों नूं एजुकेशन नहीं दित्ती जा सकती सी गरीब जिहड़े सिख ने उन्हां दे इलाज नहीं कराया जा सकता सी दे रहे हैं अज भी दे रहे हैं श्रोमणी गुरद्वारा प्रबंधक कमेटी दे रही है गरीब सिखियां नूं चलो गरीब बच्चों नूं मुफ्त विद्यालय चल रहे हैं तुहाडी जानकारी धूरी ना जाया करो90 लाख की भरपाई हो सकती है मेरी हाथ जोड़ के बेनती है ਗਰੇਵਾਲ साहब तुसी जेड़ी पॉलिटिक्स कर रहे हो तुसी एजेंडे तो हट के पॉलिटिक्स कर रहे हो रियल इशूज दे नाल तुसी पॉलिटिक्स करो पहला दो बार मजीठिया साहब ने प्रेस कॉन्फ्रेंस की दोनों बार मूह दे भार ने उन्होंने डिगना पाया एक प्रेस कॉन्फ्रेंस दे विच तां बीबी ने उल्टा कहता भी सुखबीर बादल 2 करोड़ रुपया दे रहा दूजी गल तुसी इस गल नूं जस्टिफाई कर दो जे जिदन SGPC दे कोल पहुंची है भी उत्थों महाराज दा सरूप मिसप्लेस मतलब मिसिंग है उसे वक्त पुलिस नूं क्यों नहीं दस्या गया क्यों चीज इन्नी इंपोर्टेंट जड़ी है अपनी सिक्खी दे रिलेटेड चीज हैगी है गुरु ग्रंथ साहब दी एक छोटे साइज दा उन्हां दा स्वरूप हैगा उहदा CCTV फुटेज क्यों नहीं सही सीगा और तुहाडे ही बाण तुहाडे ही मोए मैनूं हुणी तुसीं डिबेट दे विच यूज कीती है भी उत्थे दी सेवादार कहिंदे कोई लै गया होणा पाठ करन नूं इह इन्नी कैजुअल अप्रोच ते फिर SGPC करदी की है कपड़े करदी है जी जिम्मेवार है जिन्ने दिन तुसी पुलिस नूं डिले करो कीता रिपोर्ट करन दे विच जे उन्नी ही छेती पुलिस नूं इतला देती गई हुंदी ते हो सकदा है अज सारा कुछ आखिरी हिस्से होवांगे
वक्त इन्ना ज़्यादा नहीं होंगे गा कि असी बहुत ज़्यादा विचार लै सकी पर असी टू द पॉइंट गल करने की कोशिश करते हैं टू द पॉइंट ही जवाब चाहते हैं तो टू द पॉइंट सवाल यह होगा कि डिले क्यों किया गया पुलिस ने इनफॉर्म करने के लिए एस जी पी सी किन्ने जिम्मेवार है जिहड़ा कांग्रेस इल्जाम लगा रही है कि अकाली दल के आपदे बंदे है वह जिम्मेवार है क्या उन्होंने सवालों में किन्ना दावा है वापस आ रहे बड़ा सवाल असं ये पूछ रहे हैं कि पंजाब की आवाम सामने 2022 भी धर्म का मुद्दा ही लैके जाएगी सियासत उसकी ग्राउंड तैयार की जा रही है रोड़ी साहब सर तुहाडा भी सवाल यही है जो कांग्रेस का सवाल है कि पुलिस नूं जानबूझ के देरी नाल शिकायत की गई चलो जे देरी नाल शिकायत भी हो गई मैं पुलिस ने पूछा कि बीबी परनीत कौर जी के जो खाते चो पैसे निकलते हैं तो बॉम्बे तो जाके बंदे 24 घंटे फड़ हो जाते हैं अज साधु सिंह जी धर्मसोत साहब कहते कि काली ना करो कि समा चाहिए है मैं ग्रेवाल साहब तो जरा सवाल पूछ रहा मैं उन्होंने तो एक ही पूछा कि सीसीटीवी फुटेज तो कुछ पता नहीं चल रहा है जे इनी अपने इस मामले की साइंटिफिक जांच क्यों नहीं हो रही सीसीटीवी कैमरे की फुटेज क्यों नहीं ले जा रही है तुम कहोगे डिलीट करती आज मेरे जवाब पहला जवाब दो पढ़े लिखे लग रहे हो मेरे देखने को तुम मेरे पढ़े लिखे लग रहे हो जेकर कोई मामला कि जो डिलीट भी हो जाए ड्राइव कोई आज सॉफ्टवेयर है ना रिकवरी हो जाती है मिस्टर रोड़ी करते ने उन्होंने चक के इंटरोगेट कर रहे हो जेडे जेडे आज उस प्रबंधक कमेटी के मेंबर ने 12 मेंबर ने 2 लाख के 10 लाख से अब तक पूछे नहीं मिस्टर रोड़ी जे मेरी आवाज तुम्हारे तक पहुंच रही है तुहाडा इल्जाम कांग्रेस से भी है कि जानबूझ के सब कुछ करते पे जांच दे ढिल वरतते पे है तुसी इल्जाम ला रहे हो कांग्रेस से मिस्टर रोड़ी दी मेरे को आवाज नहीं पहुंच रही मैं हाँ मैं लगता है मिस्टर मांगट वो तुहाडे ते इल्जाम ला रहे हैं कि तुसी जानबूझ के जांच नहीं करते पे सही आ रहे अग्रवाल साहब केपी जी आए हैं ये ओपोजिशन पार्टी है इन्हों के कोल पूरा अधिकार हैगा ये पूरे तरह के इल्जाम ला सकते हैं पर तुसी एक गल देखो सीसीटीवी फुटेज जिहड़ी उत्थों दित्ती है उहदे बेसिस ते जिन्नी भी मिली है पुलिस हर रोज 2-3 थां ते रेड कर रही है ठीक है मांगड़ साहब ठीक है सर तुहाडा जवाब गरेवाल साहब ठीक है सर तुहाडा जवाब आ गया मांगड़ साहब जवाब आ गया इल्जाम बेसलेस है ठीक है तुसीं बेसलेस कह रहे हो गरेवाल साहब एक मिनट प्लीज सर सवाल ले लिया करो गरेवाल साहब सवाल यह है कि जो आम आदमी पार्टी सवाल चुक रही है मौजूदा सत्ता धिर से कि तुहाडा भी इल्जाम यह है कि पुलिस जानबूझ के इस मामले में ढिल वरती पई है जांच वधिया तरीके नाल जां प्रॉपर तरीके नाल नहीं करदी पई देखो मैं दस दिया अपना मांगट साहब नूं बड़े सियाने ने असी कोई इस गल दे विच इह दोष नहीं ला रहे जिवें इहनां नूं होर कुछ नहीं दिखाई दे रहा सिर्फ यही दिसदा अकाली दल कर रहा ਅਸੀਂ ਤਾਂ ਕਿੰਨੇ ਦਿਨ ਬਾਅਦ ਤੁਸੀਂ ਦੇਖੋ 20 ਤਰੀਕ ਤੋਂ ਬਾਅਦ 7 ਤਰੀਕ ਨੂੰ ਆ ਕੇ ਅਸੀਂ ਪ੍ਰੋਟੈਸਟ ਕੀਤਾ ਕਿੰਨੇ 17 ਦਿਨ ਬਾਅਦ ਇਸ ਗੱਲ ਲਈ ਅਸੀਂ ਦੇਖਿਆ ਮੌਕਾ ਦੇਖਿਆ ਵੀ ਕੋਈ ਹੱਲ ਨਿਕਲ ਜਾਵੇ ਜੇ ਕੋਈ ਲੈ ਗਿਆ ਤੇ ਵਾਪਸ ਲੈ ਆਵੇ ਹੁਣ ਇਹ ਅਕਾਲ ਤਖ਼ਤ ਸਾਹਿਬ ਦੇ ਗੱਲ ਪਹੁੰਚੀ ਆ ਤਾਂ ਮੈਂ ਇਹ ਬੇਨਤੀ ਕਰਦਾ ਜਿਹੜਾ ਰੋਸ ਆ ਉਹ ਸਰਕਾਰ ਨੂੰ ਅਸੀਂ ਪੁੱਛਣਾ ਨਾ ਪ੍ਰਸ਼ਾਸਨ ਨੂੰ ਹੀ ਪੁੱਛਣਾ ਗਰੇਵਾਲ ਸਾਹਿਬ ਤੁਹਾਨੂੰ ਲੱਗਦਾ ਹੈ ਕਿ ਮੌਜੂਦਾ ਸੱਤਾ ਧਿਰ ਇਸ ਮਾਮਲੇ ਵਿੱਚ ਜਾਣਬੁੱਝ ਕੇ ਜਾਂਚ ਨਹੀਂ ਕਰ ਰਹੀ ਚੰਗੀ ਤਰ੍ਹਾਂ ਮੇਰਾ ਸਵਾਲ ਇਹ ਹੈ ਗਰੇਵਾਲ ਸਾਹਿਬ ਇਹ ਗੱਲ ਪੂਰੀ ਹੋ ਲੈਣ ਦਿਓ ਕਿ ਮੈਨੂੰ ਰੋਸ ਵੀ ਇਸ ਗੱਲ ਦਾ ਮਾਗਰ ਸਾਹਿਬ ਮੇਰੇ ਨਾਲ ਸਹਿਮਤ ਹੋਣਗੇ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਗੁੰਮ ਹੋ ਗਏ ਨੇ ਲਾਪਤਾ ਹੋ ਗਏ ਨੇ ਚੋਰੀ ਹੋ ਗਏ ਨੇ ਪਟਿਆਲੇ ਦੇ ਵਿੱਚ ਨੇ ਮੋਤੀ ਮਹਿਲ ਤੋਂ ਕਰੀਬ ਅੱਧਾ ਕਿਲੋਮੀਟਰ ਜਾਂ ਕਿਲੋਮੀਟਰ ਦੂਰ ਨੇ ਇਹ ਨਾ ਤਾਂ ਕੈਪਟਨ ਸਾਹਿਬ ਨੇ ਇਸ ਗੱਲ ਬਾਰੇ ਜ਼ਿਕਰ ਕੀਤਾ ਸਾਨੂੰ ਕੋਈ ਇਤਰਾਜ਼ ਨਹੀਂ मामले प्रशासन ਨੂੰ ਸਵਾਲ ਕਰਨਾ ਹੀ ਹੈ ਜੀ ਹੁਣ ਪ੍ਰਸ਼ਾਸਨ ਨੂੰ ਪੁੱਛਾਂਗੇ ਹੋਰ ਕਿਹਨੂੰ ਪੁੱਛਾਂਗੇ ਹੁਣ ਅਸੀਂ ਹੋਰ ਕਿਸੇ ਨੂੰ ਜਾ ਕੇ ਹਰਿਆਣੇ ਦੀ ਸਰਕਾਰ ਨੂੰ ਜਾ ਕੇ ਪੁੱਛ ਨਹੀਂ ਸਕਦੇ
ਸੋ ਇਸ ਕਰਕੇ ਇਸ ਗੱਲ ਨੂੰ ਡਾਈਵਰਟ ਨਾ ਕਰੋ, ਇਸ ਗੱਲ ਦੀ ਗੰਭੀਰਤਾ ਨੂੰ ਲਓ ਕਿ ਜਿਹੜੀ ਇਹ ਗੱਲ ਵਾਪਰੀ ਹੈ ਇਹਦੇ ਪਿੱਛੇ ਕੋਈ ਸ਼ਰਾਰਤ ਹੈ, ਜਿਹੜੀ ਸ਼ਰਾਰਤ ਕਿਸੇ ਤਰ੍ਹਾਂ ਪੰਜਾਬ ਦੇ ਅੰਦਰ ਕੋਈ ਮਾੜੀ ਘਟਨਾ ਨਾ ਵਾਪਰ ਜਾਵੇ। ਸੋ ਇਹਨੂੰ ਇਹ ਨਾ ਕਹੋ ਕਿ ਇਹ ਅਕਾਲੀ ਦਲ ਦੇ ਨਾਲ ਸੰਬੰਧਿਤ ਲੋਕ ਨੇ, ਉਹ ਕਿਰਪਾ ਕਰਕੇ ਇਸ ਗੱਲ ਦੀ ਗੰਭੀਰਤਾ ਨੂੰ ਲਿਆ ਜਾਵੇ, ਇਹਨੂੰ ਅਕਾਲੀ ਦਲ ਰਾਜਨੀਤੀ ਨਹੀਂ ਕਰ ਰਿਹਾ, ਆਪਣਾ ਫਰਜ਼ ਅਦਾ ਕਰ ਰਿਹਾ। ਮਾਂਗੜ ਸਾਹਿਬ ਮੇਰੀ ਆਵਾਜ਼ ਪਹੁੰਚ ਰਹੀ ਤੁਹਾਡੇ ਤੱਕ? ਹਾਂਜੀ ਹਾਂਜੀ ਮਾਂਗੜ ਸਾਹਿਬ ਉਹ ਕਹਿੰਦੇ ਇਸ ਮੁੱਦੇ ਤੇ ਸਿਆਸਤ ਨਾ ਕੀਤੀ ਜਾਵੇ, ਅਕਾਲੀ ਦਲ ਸਿਆਸਤ ਨਹੀਂ ਕਰ ਰਿਹਾ, ਅਕਾਲੀ ਦਲ ਤਾਂ ਪ੍ਰਸ਼ਾਸਨ ਨੂੰ ਸਵਾਲ ਕਰ ਰਿਹਾ। ਕੇਪੀ ਜੀ ਦੇਖੋ ਆਪਾਂ ਨੂੰ ਸਮਝਣ ਦੀ ਲੋੜ ਹੈ, ਹੁਣੀ ਗਰੇਵਾਲ ਸਾਹਿਬ ਆਪਦੀ ਗੱਲ ਕਹਿ ਕੇ ਆਪ ਹੀ ਫਸ ਗਏ। ਜੇ ਉੱਥੇ ਕੋਈ ਪੋਲੀਟੀਸ਼ੀਅਨ ਜਾਊਗਾ ਫਿਰ ਉਹ ਸਿਆਸਤ ਹੋਊਗੀ, ਕੋਈ ਪੋਲੀਟੀਸ਼ੀਅਨ ਨਹੀਂ ਗਿਆ ਉੱਥੇ। ਸਹਿਮਤ ਹੋ ਗਰੇਵਾਲ ਸਾਹਿਬ? ਕਾਂਗਰਸ ਦਾ ਕੋਈ ਪੋਲੀਟੀਸ਼ੀਅਨ ਨਹੀਂ ਗਿਆ ਨਾ? ਚੋਰੀ ਹੋ ਜਾਵੇ ਤੇ 17 ਦਿਨ ਵੇਟ ਕੀਤੀ ਜਾਵੇ, ਉਦੋਂ ਬਾਅਦ ਅਸੀਂ ਪ੍ਰਸ਼ਾਸਨ ਦੇ ਸਾਹਮਣੇ ਧਰਨਾ ਲਾਇਆ? ਅਸੀਂ ਕਿਹੜਾ ਕੈਪਟਨ ਸਾਹਿਬ ਦੇ ਖਿਲਾਫ ਗਏ? ਅਸੀਂ ਤਾਂ SSP ਨੂੰ ਕਿਹਾ ਵੀ ਇਹਦਾ ਹੱਲ ਲੱਭਿਆ ਜਾਵੇ। ਦੇਖੋ ਮਾੜੀ ਗੱਲ ਹੈ। ਚਲੋ ਚਲੋ ਠੀਕ ਠੀਕ ਹੈ। ਮਾਂਗੜ ਸਾਹਿਬ ਲਾਸਟ ਕਮੈਂਟ ਠੀਕ ਹੈ? ਗਰੇਵਾਲ ਸਾਹਿਬ ਠੀਕ ਹੈ? ਗਰੇਵਾਲ ਸਾਹਿਬ ਝੂਠ ਨਾ ਬੋਲੋ ਪ੍ਰਸ਼ਾਸਨ ਦੇ ਕੋਲ। ਤੁਸੀਂ 3 ਤਰੀਕ ਨੂੰ ਰਿਪੋਰਟ ਪਹੁੰਚੇ ਹੋ, 3 ਤਰੀਕ ਨੂੰ ਹੀ FIR ਦਰਜ ਹੋ ਗਈ ਹੈ। ਇੰਨੇ ਦਿਨ ਤੁਸੀਂ ਡਿਲੇ ਕੀਤਾ, ਤੁਸੀਂ ਇੰਟੈਂਸ਼ਨਲੀ ਤੁਸੀਂ ਕਹਿੰਦੇ ਸੀਗੇ ਵੀ ਇਹੋ ਜਿਹੇ ਹਾਲਾਤ ਆਵੇ, ਜੇ ਕੋਈ ਐਵੀਡੈਂਸ ਹੈ ਮਿਟਾਤਾ ਜਾਵੇ। ਚਲੋ ਮਾਂਗੜ ਸਾਹਿਬ ਜੇ ਇੰਨੇ ਗੰਭੀਰ ਇਲਜ਼ਾਮ ਤੁਸੀਂ ਲਾ ਰਹੇ ਹੋ, ਮੈਂ ਸਵਾਲ ਤੁਹਾਨੂੰ ਮਾਂਗੜ ਸਾਹਿਬ ਇਹੀ ਕਰ ਰਿਹਾ ਸੀਗਾ, ਇਹ ਦੋ ਮਾਂਗੜ ਸਾਹਿਬ ਇੱਕ ਮਿੰਟ ਗਰੇਵਾਲ ਸਾਹਿਬ ਇਹਦਾ ਆਵਾਜ਼ ਨੀ ਆਊਗੀ, ਦੋਨੋਂ ਬੋਲੋਗੇ ਕਿਸੇ ਨੂੰ ਆਵਾਜ਼ ਨੀ ਪਹੁੰਚੂਗੀ, ਇੱਦਾਂ ਨਾ ਕਰੋ ਪਲੀਜ਼। ਇਸ ਮੁੱਦੇ ਤੇ ਪਤਾ ਨੀ ਤੁਸੀਂ ਕਿਉਂ ਭੜਕ ਜਾਂਦੇ ਹੋ ਇੰਨਾ। ਅਸੀਂ ਤਾਂ ਇਹ ਗੱਲ ਕਹੀ ਵੀ ਪਤਾ ਕਰੋ ਯਾਰ, ਅਸੀਂ ਸਬੂਤ ਕਾਹਦੇ ਨਹੀਂ ਮਟਾਉਣੇ ਆ ਤੁਹਾਡੇ ਕੋਲੇ ਸਾਰੇ ਪੁੰਦੇ। ਇੱਕ ਮਿੰਟ ਪਲੀਜ਼ ਗਰੇਵਾਲ ਸਾਹਿਬ ਤੁਸੀਂ ਸਾਰੀ ਗੱਲ ਕਰ ਲਈ ਹੈ। ਗਰੇਵਾਲ ਸਾਹਿਬ ਪਿੰਡ ਵਾਲਿਆਂ ਦੀ ਕਮੇਟੀ ਆ। ਗਰੇਵਾਲ ਸਾਹਿਬ ਇਸ ਗੱਲ ਨੂੰ ਦੇਖੋ ਆਪਣੇ اخلاقی ਤੌਰ ਤੇ ਇਹਨੂੰ ਅਸੀਂ ਰਾਜਨੀਤੀ ਨਹੀਂ ਕਰਦੇ। ਠੀਕ ਹੈ ਗਰੇਵਾਲ ਸਾਹਿਬ, ਤੁਹਾਡਾ ਪੁਆਇੰਟ ਆ ਗਿਆ ਸਰ, ਤੁਸੀਂ ਵਾਰ-ਵਾਰ ਇੱਕੋ ਗੱਲ ਦੁਹਰਾ ਰਹੇ ਹੋ, ਤੁਸੀਂ ਸਿਆਸਤ ਨਹੀਂ ਕਰਦੇ ਪਏ। ਮਾਂਗੜ ਸਾਹਿਬ ਕਾਂਗਰਸ ਨੂੰ ਇਹ ਲੱਗਦਾ ਹੈ। ਇੱਕ ਮਿੰਟ ਪਲੀਜ਼ ਗਰੇਵਾਲ ਸਾਹਿਬ ਮੇਰੀ ਆਵਾਜ਼ ਨਹੀਂ ਪਹੁੰਚ ਰਹੀ ਤੁਹਾਡੇ ਕੋਲ। ਗਰੇਵਾਲ ਸਾਹਿਬ ਕਿਉਂ ਆਪਾਂ ਇੰਨੇ ਭਾਵੁਕ ਹੋ ਜਾਂਦੇ ਹੋ? ਵੋਟਾਂ ਮਿਲ ਜਾਣਗੀਆਂ ਤੁਹਾਨੂੰ, ਕੋਈ ਗੱਲ ਨੀ, ਇਸੇ ਮੁੱਦੇ ਤੇ ਵੋਟਾਂ ਮਿਲਣੀਆਂ 2022 ਵਿੱਚ। ਮਾਂਗੜ ਸਾਹਿਬ ਇਹ ਕਹਿੰਦੇ ਵੋਟ ਦਾ ਮੁੱਦਾ ਨੀਗਾ ਮੈਂ ਤੁਹਾਨੂੰ ਸਵਾਲ ਕਰ ਰਿਹਾ ਸਾਂ ਤੁਸੀਂ ਕਹਿ ਰਹੇ ਹੋ ਇਹਨਾਂ ਨੇ ਜਾਣ ਬੁੱਝ ਕੇ ਢਿੱਲੇ ਕੀਤਾ, ਇਹੋ ਜਿਹੀ ਸਥਿਤੀ ਪੈਦਾ ਹੋਵੇ, ਇਹੋ ਜਿਹੀ ਸਥਿਤੀ ਪੈਦਾ ਕਰਨ ਲਈ ਕੀ 2022 ਦਾ ਪਲਾਨ ਇਹਨਾਂ ਦ
ਪੋਲੀਟੀਕਲ ਐਂਗਲ ਨਾਲ ਨਹੀਂ ਦੇਖਣਾ ਚਾਹੁੰਦੇ, ਅਸੀਂ ਚਾਹੁੰਦੇ ਹਾਂ ਕਿ ਇਹਦੀ ਫੇਰ ਇਨਵੈਸਟੀਗੇਸ਼ਨ ਹੋਵੇ। ਚਲੋ ਬਹੁਤ ਬਹੁਤ ਧੰਨਵਾਦ, ਬਹੁਤ ਧੰਨਵਾਦ ਮਾਂਗੜ ਸਾਹਿਬ, ਬਹੁਤ ਧੰਨਵਾਦ। ਦਰਸ਼ਕ ਆਪੇ ਫੈਸਲਾ ਕਰ ਲੈਣਗੇ। ਬਹੁਤ ਧੰਨਵਾਦ ਮਾਂਗੜ ਸਾਹਿਬ ਤੁਹਾਡਾ, ਗਰੇਵਾਲ ਸਾਹਿਬ ਤੁਹਾਡਾ ਵੀ ਬਹੁਤ ਧੰਨਵਾਦ। ਗਰੇਵਾਲ ਸਾਹਿਬ ਵਾਰ ਵਾਰ ਕਹਿ ਰਹੇ ਅਸੀਂ ਇਸ ਮੁੱਦੇ 'ਤੇ ਸਿਆਸਤ ਨਹੀਂ ਕਰ ਰਹੇ, ਮਾਂਗੜ ਸਾਹਿਬ ਕਹਿ ਰਹੇ ਆ ਅਸੀਂ ਇੰਤਜ਼ਾਰ ਕਰੋ, ਅਤੇ ਰੋੜੀ ਸਾਹਿਬ ਸਾਡੇ ਨਾਲ ਮੌਜੂਦ ਸੀਗੇ, ਡਿਸਕਨੈਕਟ ਹੋ ਗਏ, ਉਹਨਾਂ ਦਾ ਵੀ ਧੰਨਵਾਦ ਜੈ ਸਿੰਘ ਰੋੜੀ ਦਾ। ਧਰਮ ਧਰਨੇ 'ਤੇ 2022 ਦਰਸ਼ਕੋ ਤੁਸੀਂ ਫੈਸਲਾ ਕਰਨਾ, ਤੁਹਾਡੇ ਅੱਗੇ ਫਿਰ ਪੰਥਕ ਏਜੰਡਾ ਰੱਖਿਆ ਜਾ ਰਿਹਾ, ਇਹ ਤੁਸੀਂ ਸੋਚਣਾ। ਇਹ ਪੰਥਕ ਏਜੰਡੇ ਰੱਖਣ ਵਾਲੀ ਪੋਲਿਟਿਕਸ ਤੁਹਾਡੇ ਤੋਂ ਵੋਟਾਂ ਲੈ ਕੇ ਤੁਹਾਡੀਆਂ ਭਾਵਨਾਵਾਂ ਨਾਲ ਕਰਦੀ ਕੀ ਹੈ। ਇਹ ਅੱਜ ਤੁਹਾਨੂੰ ਅਸੀਂ ਇੱਥੋਂ ਸਾਵਧਾਨ ਕਰ ਰਹੇ ਇਸ ਮੰਚ ਤੋਂ, ਜਦੋਂ ਬਰਗਾੜੀ ਵਾਲਾ ਮਾਮਲਾ ਸ਼ੁਰੂ ਹੋਇਆ ਸੀਗਾ 2017 ਦੀਆਂ ਚੋਣਾਂ ਤੋਂ, ਤਕਰੀਬਨ ਇੰਨਾ ਕੁ ਹੀ ਵਕਫਾ ਪਹਿਲਾਂ ਸ਼ੁਰੂ ਹੋ ਚੁੱਕਿਆ ਸੀਗਾ ਅਤੇ ਹੁਣ ਵੀ ਇੰਨਾ ਕੁ ਹੀ ਵਕਫਾ ਬਾਕੀ ਹੈਗਾ। ਅਤੇ ਅੱਜ ਇਹ ਸਵਾਲ ਅਸੀਂ ਤੁਹਾਡੀ ਕਚਹਿਰੀ 'ਚ ਰੱਖ ਦਿੱਤਾ, ਇਹ ਪੰਥਕ ਏਜੰਡਾ। ਇਸ ਪੰਥਕ ਏਜੰਡੇ ਦੇ ਵਿੱਚ ਤੁਸੀਂ ਫੈਸਲਾ ਕਰਨਾ ਕਿ ਕਿਹੜੀ ਪੋਲਿਟਿਕਸ ਨਾਲ ਤੁਰਨਾ, ਤੁਹਾਡੀਆਂ ਭਾਵਨਾਵਾਂ ਦੇ ਨਾਲ ਇਹ ਪੋਲਿਟਿਕਸ ਖੇਡਣ ਨੂੰ ਤਿਆਰ ਬੈਠੀ ਹੈ, ਤੁਹਾਨੂੰ ਇਹ ਮੰਚ ਆਗਾਹ ਕਰ ਰਿਹਾ, ਸਾਵਧਾਨ ਕਰ ਰਿਹਾ। ਬਹੁਤ ਧੰਨਵਾਦ।